ਕੀ ਨਾਮ ਹੈ ਤੁਹਾਡਾ? ਸੁਖਦੇਵ ਸਿੰਘ। ਸੁਖਦੇਵ ਸਿੰਘ ਕਿਹੜੀ ਜਗ੍ਹਾ ਤੋਂ ਆਏ ਹੋ? ਬਾਗਾ ਬਾਰਡਰ ਅਟਾਰੀ। ਬਾਗਾ ਬਾਰਡਰ ਅਟਾਰੀ ਤੋਂ? ਹਾਂਜੀ ਅੰਮ੍ਰਿਤਸਰ। ਅੱਛਾ ਅੱਛਾ, ਕੀ ਪ੍ਰੋਬਲਮ ਕੀ ਸੀ? ਇਹ ਗੁੜੀ ਆਈ ਬਾਬਾ ਜੀ ਤੁਰਦੀ ਨਹੀਂ ਜੀ ਪੈਰਾਂ ਤੋਂ। ਅੱਛਾ, ਜਨਮ ਤੋਂ ਹੀ? ਹਾਂਜੀ। ਤੇ ਫਿਰ ਇਹ ਜੋ ਕੈਂਪ ਲੱਗਿਆ ਹੈ ਨਿਊਰੋ ਹੀਲਿੰਗ ਦਾ, ਇਹਦੇ ਬਾਰੇ ਕਿਵੇਂ ਪਤਾ ਲੱਗਿਆ? ਇਹ ਯੂਟਿਊਬ ਤੋਂ ਦੇਖਿਆ ਜੀ। ਯੂਟਿਊਬ ਤੋਂ ਦੇਖਿਆ? ਹਾਂਜੀ। ਅੱਛਾ ਅੱਛਾ, ਤੇ ਇੱਥੇ ਕੈਂਪ 'ਚ ਅੱਜ ਕਿੰਨਵਾਂ ਦਿਨ ਹੈ? ਅੱਜ ਦੀ ਦੂਜਾ। ਅੱਜ ਦੂਜਾ ਕੈਂਪ ਹੋ ਗਿਆ ਸਾਨੂੰ। ਕੈਂਪ ਤੀਸਰਾ ਹੋ ਗਿਆ? ਹਾਂਜੀ। ਤੇ ਇੱਥੇ ਕਿੰਨਵਾਂ ਦਿਨ ਹੋ ਗਿਆ ਅੱਜ? ਪੰਜਵਾਂ ਦਿਨ। ਕੈਂਪ ਦੂਸਰਾ ਹੈ ਕਿ ਤੀਸਰਾ? ਦੂਸਰਾ ਜੀ। ਦੂਸਰਾ ਕੈਂਪ ਹੈ? ਹਾਂਜੀ। ਤੇ ਦੋ ਕੈਂਪਾਂ ਦੇ ਵਿੱਚ ਕਿੱਦਾਂ ਲੱਗਿਆ ਤੁਹਾਨੂੰ? ਕੀ ਕੀ ਮਹਿਸੂਸ ਹੋ ਰਿਹਾ? ਠੀਕ ਹੈ ਜੀ। ਅੱਗੇ ਪਹਿਲਾਂ ਨਾਲ ਠੀਕ ਹੈ? ਹਾਂਜੀ। ਕਿੰਨਾ ਕੁ ਠੀਕ ਹੈ? ਕਾਫੀ ਆ, ਕਾਫੀ ਲੱਤਾਂ ਮਤਲਬ ਸਹੀ ਹੋਣ ਲੱਗ ਗਈਆਂ। ਲੱਤਾਂ ਲੁੱਤਾਂ ਠੀਕ ਹੋਣ ਲੱਗ ਗਈਆਂ। ਹਾਂਜੀ। ਇਲਾਜ ਕਿਸ ਤਰ੍ਹਾਂ ਲੱਗਿਆ? ਮੇਨ ਚੀਜ਼ ਤਾਂ ਇਹ ਹੈ। ਵਧੀਆ ਲੱਗਾ ਜੀ। ਤੁਹਾਨੂੰ ਇਲਾਜ ਜਚਿਆ? ਹਾਂਜੀ। ਪਹਿਲੇ ਵੀ ਕਿੱਥੋਂ ਇਲਾਜ ਕਰਾਇਆ ਸੀ? ਪਹਿਲਾਂ ਜੀ ਇੱਦਾਂ ਹੀ ਦਿਖਾਉਂਦੇ ਰਹੇ ਸ਼ਹਿਰੋਂ, ਕਦੀ ਕਦੇ ਕਦੀ ਕਦੇ। ਅੱਛਾ। ਉਹ ਕਦੀ ਪ੍ਰੈਸ਼ਨ ਦੱਸ ਦਿੰਦੇ ਇਹੀ ਮਤਲਬ। ਹਾਂ। ਗਰੰਟੀ ਨਹੀਂ ਕੋਈ ਚੁੱਕਦੀ। ਗਰੰਟੀ ਨਹੀਂ ਕੋਈ ਲੈਂਦਾ। ਇੱਥੇ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਵੀ ਠੀਕ ਹੋ ਜੂ? ਹਾਂਜੀ ਠੀਕ ਹੋ ਜੂ। ਠੀਕ ਹੈ ਠੀਕ ਠੀਕ।